हाँ जी दोस्तों, वेलकम है जेके पंजाबी चैनल ते अज की इस वीडियो में आप गल करांगे गर्म पानी वाले हीटर की। जे तुहाडे घर दे विच कोई भी इह दा इशू हैगा कि तुहाडे 2 स्टोरी घर है जां सिंगल स्टोरी वड्डा घर है, तो तुसीं जदों भी शावर नूं खोलदे आ जां फिर किसी गर्म पानी वाली टूटी नूं खोलदे आ, जिहड़ा गर्म पानी नहीं आउंदा, ਆਪਾਂ ਉਹਦੇ ਬਾਰੇ मैं तुहानूं एक चीज़ दिखाऊंगा। ਇਹਦੇ ਵਿੱਚ ਲੱਗੀ ਹੋਈ है ਜਿਹਦੇ ਨਾਲ ਤੁਸੀਂ ਉਹ ਇਸ਼ੂ ਨੂੰ ਫਿਕਸ ਕਰ ਸਕਦੇ ਆ। ਕਿਸੇ ਵੀ ਤਰ੍ਹਾਂ ਦਾ ਵਾਟਰ ਹੀਟਰ ਹੋਵੇ ਜਾਂ ਟੈਂਕ ਵਾਲਾ ਹੋਵੇ, ਇਸ ਤਰ੍ਹਾਂ ਦਾ ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਜਾਂ ਫਿਰ ਟੈਂਕਲੈਸ ਹੋਵੇ, ਉਹ ਸਾਰਿਆਂ ਦਾ ਇਸ਼ੂ ਫਿਕਸ ਕਰੂਗਾ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਜਿਹੜਾ ਰਿੰਗ ਬੈਲ ਦਾ ਬਟਨ ਆ ਉਹਦੇ ਤੇ ਕਲਿੱਕ ਕਰੋ ਤਾਂ ਕਿ ਜਿਹੜੀਆਂ ਮੇਰੀਆਂ ਲੇਟੈਸਟ ਵੀਡੀਓ ਆ ਉਹ ਤੁਹਾਡੇ ਤੱਕ ਪਹੁੰਚ ਸਕਣ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ। ਜਿਵੇਂ ਕਿ ਆ ਮੇਰੇ ਕੋਲੇ ਵਾਟਰ ਹੀਟਰ ਆ, ਇਹ ਟੈਂਕ ਵਾਲਾ ਵਾਟਰ ਹੀਟਰ ਆ, ਤੇ ਮੈਂ ਜਦੋਂ ਵੀ ਆਪਣੇ ਘਰ ਦੇ ਵਿੱਚ ਜਾਂ ਸ਼ਾਵਰ ਜਾਂ ਮੈਂ ਕੋਈ ਟੂਟੀ ਖੋਲਦਾ, ਮੇਰੇ ਕੋਲ ਉਸੇ ਟਾਈਮ ਜਿਹੜਾ ਗਰਮ ਪਾਣੀ ਹੁੰਦਾ ਵਾ। ਉਹਦਾ ਰੀਜ਼ਨ ਇਹ ਆ ਦੋਸਤੋ, ਇਹਦੇ ਤੇ ਇੱਕ ਇੱਥੇ ਪੰਪ ਲਾਇਆ ਹੋਇਆ ਮੇਰਾ, ਜਿਹੜਾ ਸਰਕੂਲੇਸ਼ਨ ਪੰਪ ਆ। ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਆ, ਇਹ ਇੱਕ ਛੋਟਾ ਜਿਹਾ ਪੰਪ ਆ, ਸਰਕੂਲੇਸ਼ਨ ਪੰਪ, ਤੇ ਇਹਦੇ ਤੇ ਇੱਕ ਟਾਈਮਰ ਲੱਗਿਆ ਵਾ। ਜਿਵੇਂ ਕਿ ਇਹਦੇ ਤੇ ਟਾਈਮ ਲੱਗਿਆ ਹੋਇਆ ਵਾ 24 ਆਵਰ ਦੇ ਵਿੱਚ ਕਿੰਨੇ ਵਜੇ ਕਿੰਨੇ ਮਿੰਟ ਤੱਕ ਇਹ ਪੰਪ ਨੇ ਚੱਲਣਾ। ਇਹ ਪੰਪ ਕੀ ਕਰਦਾ ਵਾ, ਇਹ ਪੰਪ ਵਾਟਰ ਹੀਟਰ ਦੇ ਵਿੱਚੋਂ ਇੱਥੋਂ ਗਰਮ ਪਾਣੀ ਨੂੰ ਲੈਂਦਾ ਤੇ ਇਸ ਤਰ੍ਹਾਂ ਜਿਹੜਾ ਇਹ ਜਿਹੜੀ ਗਰਮ ਪਾਣੀ ਵਾਲੀ ਪਾਈਪ ਆ ਉੱਥੇ ਕਨੈਕਟ ਕੀਤਾ ਹੋਇਆ, ਤੇ ਇਹ ਪੰਪ ਜਿਹੜਾ ਗਰਮ ਪਾਣੀ ਹੀਟਰ ਦੇ ਵਿੱਚੋਂ ਕੱਢ ਕੇ ਪੁਸ਼ ਕਰ ਦਿੰਦਾ ਗਰਮ ਪਾਣੀ ਦੀ ਪਾਈਪ ਦੇ ਵਿੱਚ, ਤੇ ਇਹ ਬੈਕ ਜਿਹੜਾ ਉੱਤੋਂ ਪਾਣੀ ਠੰਡਾ ਵਾ ਇਹ ਫਿਰ ਬੈਕ ਇਹਦੇ ਵਿੱਚ ਆ ਜਾਂਦਾ ਵਾ। ਇਹਦੇ ਨਾਲ ਕੀ ਹੁੰਦਾ ਦੋਸਤੋ, ਜਿਹੜਾ ਘਰ ਦੇ ਵਿੱਚ ਜਿਵੇਂ ਕਿ ਟੂਟੀਆਂ ਦੇ ਵਿੱਚ ਜਦੋਂ ਆਪਾਂ ਠੰਡਾ ਪਾਣੀ ਚਲਾਉਂਦੇ ਆ ਉੱਥੇ ਠੰਡਾ ਪਾਣੀ ਆ ਜਾਂਦਾ ਪਾਈਪਾਂ ਦੇ ਵਿੱਚ ਜਾਂ ਕੁਝ ਵੀ ਹੁੰਦਾ, ਤੇ ਇਹਦੇ ਨਾਲ ਜਿਹੜਾ ਗਰਮ ਪਾਣੀ ਆ ਉਹ ਹਰ ਵੇਲੇ ਟੂਟੀਆਂ ਦੇ ਵਿੱਚ ਰਹਿੰਦਾ, ਤੇ ਤੁਸੀਂ ਜਦੋਂ ਵੀ ਕੋਈ ਪਾਣੀ ਵਾਲੀ ਟੂਟੀ ਖੋਲੋਗੇ ਉਦੋਂ ਤੁਹਾਨੂੰ ਇਹ ਗਰਮ ਪਾਣੀ ਮਿਲੂਗਾ। ਤੇ ਇਹ ਜਿਹੜਾ ਬ੍ਰਾਂਡ ਆ ਦੋਸਤੋ ਮੇਰੇ ਕੋਲੇ ਆ, ਜੇ ਤੁਸੀਂ ਇਹ ਜਿਹਾ ਦੇਖੋਗੇ ਇਹ ਥੋੜਾ ਜਿਹਾ ਐਕਸਪੈਂਸਿਵ ਆ। ਮੈਨੂੰ ਲੱਗਦਾ ਇਹ ਹੈਗਾ ਅਮਰੀਕਾ ਦੇ USA ਦੇ $350 ਦਾ ਇਹ ਹੈਗਾ, ਪਰ ਥੋੜੇ ਜਿਹੇ ਸਸਤੇ ਵੀ ਮਿਲ ਜਾਂਦੇ ਆ। ਤੇ ਪਰ ਇਹ ਮੈਨੂੰ ਲੱਗਦਾ ਵੀ ਮੇਰੇ ਕੋਲੇ 10 ਸਾਲ ਲੱਗੇ ਨੂੰ ਹੋ ਗਏ ਆ। ਮੈਂ ਅੱਜ ਕਿਤੇ ਕੰਮ ਕਰਨ ਗਿਆ ਸੀ ਕਿਸੇ ਦੇ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਪਾਣੀ ਦਾ ਬੜਾ ਇਸ਼ੂ ਆ। ਦੋ ਸਟੋਰੀ ਘਰ ਸੀਗਾ, ਉਹ ਕਹਿੰਦੇ ਉੱਤੇ ਪਾਣੀ ਜਦੋਂ ਚੱਲਦਾ ਬਹੁਤ ਟਾਈਮ ਲੱਗਦਾ। ਤਾਂ ਫਿਰ ਮੈਂ ਸੋਚਿਆ ਵੀ ਇਹ ਮੈਂ ਵੀਡੀਓ ਬਣਾਵਾਂ, ਕਈਆਂ ਹੋਰਾਂ ਨੂੰ ਵੀ ਪ੍ਰੋਬਲਮ ਹੋ ਸਕਦੀ ਹੈ ਇਹਦੇ ਬਾਰੇ। ਤੇ ਚਲੋ ਜੇ ਤੁਹਾਡੇ ਕੋਈ ਇਹੋ ਜਿਹਾ ਇਸ਼ੂ ਹੈਗਾ ਤਾਂ ਤੁਸੀਂ ਇਹੋ ਜਿਹਾ ਜਿਹੜਾ ਪੰਪ ਆ ਉਹ ਲਾ ਸਕਦੇ ਆ। ਜੇ ਤੁਸੀਂ ਨਹੀਂ ਕਰ ਸਕਦੇ ਤੁਸੀਂ ਕਿਸੇ ਪਲੰਬਰ ਨੂੰ ਵੀ ਕਾਲ ਕਰ ਸਕਦੇ ਆ। ਤੇ ਇਹ ਥੱਲੇ ਦੇਖੋ ਤੁਸੀਂ ਡਰੇਨ ਵਾਲੀ ਪਾਈਪ ਆ, ਉਹਨੂੰ ਐਕਸਟੈਂਡ ਕਰਕੇ ਉਹਦੇ ਨਾਲ ਹੀ ਇਹ ਜਿਹੜੀ ਕਾਪਰ ਦੀ ਪਾਈਪ ਲਾ ਕੇ ਤੇ ਇਹਨੂੰ ਕਨੈਕਟ ਕੀਤਾ ਹੋਇਆ ਵਾ। ਦੋਸਤੋ ਅੱਜ ਲਈ ਇੰਨਾ ਹੀ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕੀਤਾ, ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।